ਪੰਜਾਬ ਵਿੱਚ ਪੰਜਾਬ ਸਰਕਾਰ ਵੱਲੋਂ ਹੁੱਕਾ ਬਾਰ ਤੇ ਬੈਨ ਲਗਾਇਆ ਹੋਇਆ, ਜਿਸ ਦੇ ਬਾਵਜੂਦ ਵੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਡੀਸੀ ਦਫ਼ਤਰ ਤੋਂ ਕੁਝ ਦੂਰੀ ਤੇ ਹੀ ਗੈਰ ਕਾਨੂੰਨੀ ਢੰਗ ਨਾਲ ਹੁੱਕਾ ਬਾਰ ਚਲਾਇਆ ਜਾ ਰਿਹਾ, ਜਿਸ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਇਸ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੇ ਹੁੱਕਾ ਬਾਰ ਦੇ ਬਾਰੇ ਡਿਪਟੀ ਕਮਿਸ਼ਨਰ ਦਾ ਕੀ ਕਹਿਣਾ ਹੈ, ਆਓ ਜਾਣ ਲੈਂਦੇ ਹਾਂ। ਸਰ, ਉਹ ਹੁੱਕਾ ਬਾਰ ਕੀ ਕੁਛ ਵੀਡੀਓਜ਼ ਜੋ ਹੈ ਸੋਸ਼ਲ ਮੀਡੀਆ ਪੇ ਵਾਇਰਲ ਹੋਈ ਹੈ, ਮੁਕਤਸਰ ਮੇਂ ਚੱਲ ਰਹਾ ਹੈ, ਡਿਪਟੀ ਕਮਿਸ਼ਨਰ ਆਫਿਸ ਕੇ ਬਿਲਕੁਲ ਨਜ਼ਦੀਕ ਹੈ, ਕਿਆ ਕਹਿਣਾ ਚਾਹੋਗੇ ਇਸ ਬਾਰੇ ਮੇਂ? ਸੀ, ਹੁੱਕਾ ਬਾਰ ਤੋ ਆਲਰੇਡੀ ਇਟਸ ਬੈਨਡ, ਇਨ ਕੇਸ ਮੈਂ ਦੇਖਿਆ ਨਹੀਂ, ਇਨ ਕੇਸ ਕਮਸ ਟੂ ਅਵਰ ਨੋਟਿਸ ਵੀ ਵਿਲ ਟੇਕ ਦ ਇਸ਼ੂ ਟੂ ਦ ਪੁਲਿਸ ਟੂ ਟੇਕ ਐਕਸ਼ਨ ਇਮੀਡੀਏਟਲੀ, ਸੀ ਜ਼ਰੂਰ ਕਾਰਵਾਈ ਕਰਵਾਉਂਗੇ। ਰੰਗਲਾ ਟੀਵੀ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਟੋਡੇ ਦੀ ਰਿਪੋਰਟ।